ਲੋਕਾਂ ਦੀ ਮੁਲਾਕਾਤ ਇੱਕ ਜ਼ਰੂਰੀ ਚੀਜ਼ ਹੈਗੀ ਹੈ ਕਿਉਂਕਿ ਇਹ ਬੁਗਜ਼ ਨੂੰ ਦੂਰ ਕਰਦੀ ਹੈ, ਦਿਲਾਂ ਨੂੰ ਜੋੜਦੀ ਹੈ, ਔਰਾਂ ਦਰਮਿਆਨ 'ਚ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਸਬਬ ਹੈ। ਮੁਲਾਕਾਤ ਜਾਂ ਤਾਂ ਵਾਜਿਬ ਹੈ ਜਿਵੇਂ ਵਾਲਿਦੈਨ ਅਤੇ ਰਿਸ਼ਤੇਦਾਰਾਂ ਦੀ ਮੁਲਾਕਾਤ ਕਰਨਾ, ਜਾਂ ਮੁਸਤਾਹਬ ਹੈ ਜਿਵੇਂ ਦੋਸਤਾਂ ਔਰ ਰਿਸ਼ਤੇਦਾਰਾਂ ਦੀ ਜ਼ਿਆਰਤ। ਇਨ ਜ਼ਿਆਰਤਾਂ ਦੇ ਦੀਨੀ ਆਦਾਬ ਹੁੰਦੇ ਨੇ ਜਿਨ੍ਹਾਂ ਦਾ ਵਿਜ਼ਿਟਰ ਨੂੰ ਖਿਆਲ ਕਰਨਾ ਚਾਹੀਦਾ ਹੈ ਔਰ ਇਹਦੇ ਨਾਲ ਮੁਤਅੱਦਿਬ ਹੋਣਾ ਚਾਹੀਦਾ ਹੈ। ਇਹਨਾਂ 'ਚੋਂ ਇੱਕ ਆਪਣੀ ਜ਼ਿਆਰਤ ਵਿੱਚ ਨੇਕ ਨੀਤੀ ਨੂੰ ਮਲਹੂਜ਼ ਰੱਖਣਾ ਹੈ ਅਤੇ ਅੱਲਾਹ ਤਾਲਾ ਦੀ ਖੁਸ਼ਨੂਦੀ ਦੇ ਮੁਤਲਾਸ਼ੀ ਰਹਿਣਾ ਹੈ। ਜ਼ਿਆਰਤ 'ਚ ਮਮਨੂ ਔਕਾਤ ਤੋਂ ਬਚਣਾ, ਫਿਰ ਮੁਲਾਕਾਤ ਵਾਸਤੇ ਮੁਨਾਸਬ ਵਕਤ ਦਾ ਇੰਤਖਾਬ ਕਰੇ ਅਤੇ ਮੁਲਾਕਾਤ ਵਾਸਤੇ ਜਿਹਦੇ ਨਾਲ ਮੁਲਾਕਾਤ ਕਰਨੀ ਉਹਨਾਂ ਤੋਂ ਫੋਨ ਕਰਕੇ ਜਾਂ ਜਦੀਦ ਜਿਹੜੇ ਜ਼ਰੀਏ ਨੇ ਉਹਨਾਂ ਨਾਲ ਉਹਦੇ ਤੋਂ ਟਾਈਮ ਲਿਆ ਜਾਏ, ਘਰ ਵਾਲਿਆਂ ਦੀ ਇਜਾਜ਼ਤ ਲਵੇ ਅਤੇ ਸਲਾਮ ਕਵੇ। ਦਰਵਾਜ਼ੇ ਦੇ ਸਾਹਮਣੇ ਨਾ ਖੜਾ ਹੋਵੇ ਬਲਕਿ ਦਾਈਂ ਜਾਨਬ ਸੱਜੇ ਬੰਨੇ ਦੀ ਜਾਂ ਖੱਬੇ ਬੰਨੇ ਖੜਾ ਹੋਵੇ ਅਤੇ ਉੱਥੇ ਬੈਠੇ ਜਿੱਥੇ ਮਾਲਕ ਉਹਨੂੰ ਇਜਾਜ਼ਤ ਦੇਵੇ ਘਰ ਦਾ। ਘਰ ਦੇ ਐਬ ਅਤੇ ਜਿਹੜੇ ਪਰਦੇ ਨੇ ਉਹਨਾਂ 'ਤੇ ਅੱਖਾਂ ਬੰਦ ਰੱਖੇ। ਘਰ ਦੇ ਮਾਲਕ ਦੀ ਇਜਾਜ਼ਤ ਬਗੈਰ ਉੱਥੇ ਇਮਾਮਤ ਨਾ ਕਰਾਏ, ਮੁਲਾਕਾਤ ਮੁਖਤਸਰ ਰੱਖੇ, ਇਹਨੂੰ ਲੰਬਾ ਨਾ ਕਰੇ ਅਤੇ ਨਾ ਜਸੂਸੀ ਕਰੇ ਅਤੇ ਨਾ ਘਰ ਦੇ ਲੋਕਾਂ ਦੀ ਗੱਲਾਂ ਸੁਣਨ ਦੀ ਕੋਸ਼ਿਸ਼ ਕਰੇ। ਮੁਲਾਕਾਤ ਦੀਨੀ ਖਿਲਾਫ ਵਰਜ਼ੀਆਂ ਤੋਂ ਪਾਕ ਹੋਣੀ ਚਾਹੀਦੀ ਹੈ, ਜਿਵੇਂ ਇਖਤਲਾਤ ਜਾਂ ਗੈਰ ਮਹਰਮ ਔਰਤਾਂ ਨਾਲ ਸਲਾਮ ਵਗੈਰਾ ਜਾਂ ਮੁਸਾਫਾ ਕਰਨਾ। ਮੁਲਾਕਾਤੀ ਦਾ ਸ਼ੁਕਰੀਆ ਅਦਾ ਕਰੇ ਜਿਹਦੀ ਮੁਲਾਕਾਤ ਕੀਤੀ ਅਤੇ ਉਹਦੇ ਵਾਸਤੇ ਇਖਤਿਤਾਮ ਅਤੇ ਐਂਡ 'ਤੇ ਦੁਆ ਵੀ ਕਰੇ। ਅਬੂ ਹੁਰੈਰਾ ਰਜ਼ੀ ਅੱਲਾਹ ਤਾਲਾ ਰਵਾਇਤ ਬਿਆਨ ਕਰਦੇ ਨੇ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਤੋਂ ਕਿ ਇੱਕ ਸ਼ਖਸ ਜਿਹੜਾ ਹੈ ਦੂਸਰੇ ਗਾਓਂ 'ਚ ਗਿਆ ਆਪਣੇ ਤੋਂ ਇੱਕ ਭਾਈ ਦੇ ਕੋਲ ਅਤੇ ਅੱਲਾਹ ਤਾਲਾ ਨੇ ਉਹਦੇ ਵਾਸਤੇ ਇੱਕ ਫਰਿਸ਼ਤਾ ਉਹਦੇ ਰਸਤੇ 'ਚ ਭੇਜਿਆ ਅਤੇ ਉਹਨੂੰ ਪੁੱਛਿਆ ਉਹਨੇ ਕਿ ਤੂੰ ਕਿੱਥੇ ਜਾ ਰਿਹਾ। ਉਹਨੇ ਕਿਹਾ ਇਸ ਗਾਓਂ ਦੇ ਅੰਦਰ ਮੇਰਾ ਇੱਕ ਭਰਾ ਇਸ ਗਾਓਂ ਦੇ ਅੰਦਰ ਰਹਿੰਦਾ ਹੈ, ਇਸ ਪਿੰਡ 'ਚ ਰਹਿੰਦਾ ਹੈ, ਅਤੇ ਆਤਮੇ ਫਰਮਾਇਆ ਕਿ ਤੂੰ ਕਿਸੇ ਅਹਿਸਾਨ ਦਾ ਬਦਲਾ ਦੇਣ ਵਾਸਤੇ ਉੱਥੇ ਜਾ ਰਿਹਾ ਉਹਦੀ ਜ਼ਿਆਰਤ ਵਾਸਤੇ। ਉਹਨੇ ਕਿਹਾ ਨਹੀਂ, ਮੈਂ ਸਿਰਫ ਅੱਲਾ ਦੀ ਮੁਹੱਬਤ ਵਾਸਤੇ। ਤਾਂ ਉਹਨੇ ਕਿਹਾ ਮੈਂ ਅੱਲਾ ਤਾਲਾ ਦੀ ਤਰਫੋਂ ਰਸੂਲ ਹਾਂ ਤੇਰੇ ਵਾਸਤੇ, ਅੱਲਾ ਨੇ ਵੀ ਤੇਰੇ ਨਾਲ ਉਂਝ ਮੁਹੱਬਤ ਕੀਤੀ ਜਿਸ ਤਰ੍ਹਾਂ ਤੂੰ ਇਹਦੇ ਨਾਲ ਕੀਤੀ।